ਹੈਲੋ एवरीवन ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਸਾਗ ਜੋ ਕਿ ਮੇਰੇ ਸਟਾਈਲ 'ਚ ਬਿਲਕੁਲ ਸੌਖੇ ਜਿਹੇ ਤਰੀਕੇ ਨਾਲ। ਧਨੀਆ ਲਿਆ ਜੀ ਆਪਾਂ ਨੇ, ਇਹ ਲਿਆ ਆਪਾਂ ਨੇ ਸੋਏ, ਇਹ ਪਾਲਕ ਹੈ, ਇਹ ਬਾਥੂ ਹੈ ਜੀ, ਇਹ ਲਿਆ ਆਪਾਂ ਨੇ ਪਿਆਜੀ, ਇਹ ਮੇਥੇ ਹੈ ਜੀ, ਤੇ ਇਹ ਸਾਗ ਹੈ। ਮਿਕਸ ਕਰਕੇ ਆਪਾਂ ਸਾਰਿਆਂ ਦਾ ਸਾਗ ਬਣਾਵਾਂਗੇ ਜੀ। ਤੇ ਇਹ ਆਪਾਂ ਨੇ ਹਰੀ ਮਿਰਚ ਲਈ ਹੈ ਜੀ, ਇਹ ਆਪਾਂ ਨੇ ਅਦਰਕ ਲਿਆ ਜੀ, टमाटर लए ने, ते अपन ने लिया है प्याज, ये लत्ता अपन ने लहसन। जेकर तो साग दाती नाल जां किसी होर तरीके नाल नहीं कट्टिया जांदा तो तुसीं इदां चॉप कर लिया करो, बिल्कुल सौखे जे तरीके नाल। मैनूं बिल्कुल सौखा लगदा इदां, तुसीं इदां कट्टिया करो साग। ते ना ज़्यादा मोटा कट्टिया जांदा ते ना बहुता बरीक कट्टिया जांदा, इहदे नाल बहुत सौखा लगदा मैनूं। जिद्दां मैं कट्टदी हां तुसीं इदां साग कट्ट लिया करो, थोड़ा थोड़ा करके कट्टिया जांदा है जी। ये देखो तुसीं बहुत ज़्यादा बरीक नहीं है, बहुत ज़्यादा वो भी नहीं है जी। तो हुण आपां साग सारा कट लिया जी, बस लास्ट विच प्याजी रह गई सी, ये लास्ट विच पाई है जी मैं। तो जेकर तुसीं मेरे चैनल ते नवे हो तो प्लीज़ मेरे चैनल नूं सबसक्राइब कर लिओ, तो प्लीज़ लाइक शेयर ते कमेंट करना ना भुल्लिओ। आपां ने कुकर दे विच 3 लीटर पानी पा लिया जी। ਜਦੋਂ ਉਬਲ ਗਿਆ ਤੇ ਆਪਾਂ ਸਾਰਾ ਸਾਗ ਪਾਵਾਂਗੇ ਇਹਦੇ ਵਿੱਚ। ਅੱਧਾ ਸਾਗ ਪਾ ਕੇ ਆਪਾਂ ਇਹਦੇ ਵਿੱਚ ਨਮਕ ਪਾਵਾਂਗੇ ਜੀ, 1.5 ਚਮਚ, 1.5 ਚਮਚਾ ਆਪਾਂ ਨਮਕ ਦਾ ਪਾ ਦਾਂਗੇ। ਉਸ ਤੋਂ ਬਾਅਦ ਆਪਾਂ ਸਾਰਾ ਹੀ ਸਾਗ ਪਾ ਕੇ ਫਿਰ ਆਪਾਂ ਉਬਲਣੇ ਦਾ ਇੰਤਜ਼ਾਰ ਕਰਦੇ ਹਾਂ ਜੀ। ਜਦ ਤੱਕ ਇਹ ਉਬਲ ਰਿਹਾ ਜੀ ਤਦ ਤੱਕ ਆਪਾਂ ਲਸਣ, ਪਿਆਜ਼, ਅਦਰਕ ਤੇ ਹਰੀ ਮਿਰਚ ਦਾ ਆਪਾਂ ਪੇਸਟ ਤਿਆਰ ਕਰ ਲੈਂਦੇ ਆ ਤੇ ਆਪਾਂ ਉਹਦੀ ਵੇਟ ਕਰਦੇ ਆ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ। ਤੇ ਜਦੋਂ ਸਾਗ ਨੂੰ ਬੋਇਲ ਆ ਗਿਆ ਤਾਂ ਉਸ ਦੇ ਵਿੱਚ ਆਪਾਂ ਲਸਣ, ਪਿਆਜ਼, ਅਦਰਕ ਦਾ ਪੇਸਟ ਪਾ ਦੇਵਾਂਗੇ ਜੀ, ਤੇ ਫਿਰ ਆਪਾਂ ਕੁੱਕਰ ਨੂੰ ਬੰਦ ਕਰ ਦੇਵਾਂਗੇ ਜੀ। ਇਹ ਆਪਾਂ ਲਸਣ, ਪਿਆਜ਼ ਤੇ ਅਦਰਕ ਦਾ ਪੇਸਟ ਪਾ ਕੇ ਆਪਾਂ ਨੇ ਕੁੱਕਰ ਦੇ ਵਿੱਚ ਪਾ ਕੇ ਉਸ ਤੋਂ ਬਾਅਦ ਆਪਾਂ ਨੇ 1 ਚਮਚਾ ਘਿਓ ਦਾ ਪਾ ਦੇਣਾ ਜੀ ਵਿੱਚ। ਤੁਸੀਂ ਆਪਣੇ ਜੋ ਵੀ ਤੁਹਾਡੇ ਕੋਲ ਅਵੇਲੇਬਲ ਹੈਗੀ, ਜ਼ਰੂਰੀ ਨਹੀਂ ਆਪਾਂ ਨੇ ਦੇਸੀ ਘੀ ਹੀ ਪਾਉਣਾ ਹੈ। ਤੁਸੀਂ ਇਹਦੇ ਵਿੱਚ ਸਰੋਂ ਦਾ ਤੇਲ ਵੀ ਪਾ ਸਕਦੇ ਹੋ, ਤੁਸੀਂ ਚ ਰਿਫਾਈਂਡ ਆਇਲ ਵੀ ਪਾ ਸਕਦੇ ਹੋ, ਤੁਸੀਂ ਇਹਦੇ ਵਿੱਚ ਦੇਸੀ ਘੀ ਵੀ ਪਾ ਸਕਦੇ ਹੋ। ਤੇ ਆਪਾਂ ਨੇ 5 ਸੀਟੀਆਂ ਲਵਾਉਣੀਆਂ ਇਹਨਾਂ ਨੂੰ, 5 ਤੋਂ 6 ਸੀਟੀਆਂ ਦੇ ਵਿੱਚ ਇਹ ਬਣ ਜਾਣਾ ਜੀ। ਆਪਾਂ ਨੇ 5-6 ਸੀਟੀਆਂ ਲਵਾ ਕੇ ਤੇ ਹੁਣ ਆਪਾਂ ਵੇਟ ਕਰਦੇ ਆਂ ਇਹਦੇ ਸੀਟੀਆਂ ਦੀ ਜੀ। ਇਹ 5 ਸੀਟੀਆਂ ਲੱਗ ਲਿਆਂ ਦੀ ਉਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਂਦੀ ਹਾਂ ਜੀ, ਤੁਹਾਨੂੰ ਚੱਕ ਕੇ ਥੋੜਾ ਜਿਹਾ ਦਿਖਾਉਂਗੀ ਮੈਂ ਵੀ ਕਿੱਦਾਂ ਬਣਿਆ ਜੀ। ਇਹ ਸਭ ਤੁਸੀਂ ਦੇਖ ਸਕਦੇ ਹੋ, ਬਿਲਕੁਲ ਸੌਖਾ ਤਰੀਕਾ ਹੈ ਜੀ, ਬਿਲਕੁਲ। ਇਹ ਦੇਖੋ ਜਿਹੜੇ ਮੋਟੇ ਮੋਟੇ ਡੰਡਲ ਹੁੰਦੇ ਨੇ ਉਹ ਦੇਖੋ ਕਿੰਨੇ ਐਨ ਬਿਲਕੁਲ ਮੈਸ਼ ਹੋ ਗਏ। ਇਹਦੇ ਵਿੱਚ ਆਪਾਂ ਨੇ ਮੱਕੀ ਦਾ ਆਟਾ ਪਾਤਾ ਜੀ। ਤੁਸੀਂ ਆਪਣੇ ਤਰੀਕੇ ਨਾਲ ਆਪਣੇ ਹਿਸਾਬ ਨਾਲ ਪਾ ਲਿਓ ਮੱਕੀ ਦਾ ਆਟਾ। ਮੈਂ ਤਾਂ ਸੋਹਣਾ ਵਧੀਆ ਗਾੜਾ ਜਿਹਾ ਸਾਗ ਮੈਨੂੰ ਵਧੀਆ ਲੱਗਦਾ ਹੈ ਜੀ, ज़्यादा पतला पतला साग मैनूं वधिया नहीं लगता जी। इस करके फिर मैं आटा भी थोड़ा जिहा ज़्यादा पावांगे। आटा आपां इसलिए पाउंदे तां कि इन्हां दी बॉन्डिंग हो जे, ਇਹ ਜੁੜ ਜਵੇ, ਇੱਧਰ ਉੱਧਰ ਜੇ ਨਾ ਖਿਲਰੇ ਸਾਗ, ਇਸ ਵਿੱਚ ਆਟਾ ਇਸ ਲਈ ਪਾਇਆ ਜਾਂਦਾ ਹੈ।
थोड़ी देर इहनूं आपां ने गैस ते भी रखांगे जी। ग्राइंड करन तो बाद आपां गैस ते रखांगे इहनूं। ਆਪਾਂ ਇਹਨੂੰ ਹੈਂਡੀ ਦੇ ਨਾਲ ਗ੍ਰਾਈਂਡ ਕਰਾਂਗੇ। ਇਹ ਆਪਾਂ ਗ੍ਰਾਈਂਡ ਕਰ ਲਿਆ ਜੀ ਸਾਗ ਨੂੰ। ਹੁਣ ਆਪਾਂ ਤੜਕਾ ਲਾ ਕੇ ਤੁਹਾਨੂੰ ਦਿਖਾਵਾਂਗੇ ਜੀ ਸਾਗ ਕਿੱਦਾਂ ਦਾ ਬਣਿਆ। ਤੇ ਜੇਕਰ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ। ਮੈਨੂੰ ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿੱਦਾਂ ਦਾ ਲੱਗਿਆ ਇਹ। ਤੇ ਵੀਡੀਓ ਦੇਖਣ ਲਈ ਧੰਨਵਾਦ। ਥੈਂਕ ਯੂ ਜੀ।